HTML ਇੱਕ ਇਹੋ ਜਿਹੀ ਚੀਜ਼ ਜਿਹਦੇ ਨਾਲ ਤੁਹਾਡਾ ਫੋਨ, ਲੈਪਟਾਪ, ਕੰਪਿਊਟਰ, ਸਮਾਰਟ ਵਾਚ, ਕਾਰ, VR ਹੈਡਸੈਟ, ਫਰਿੱਜ ਅਤੇ ਆਦਿ ਚੀਜ਼ਾਂ ਚੱਲਦੀਆਂ। ਇੱਕ ਵੈਬਸਾਈਟ ਬਣਾਉਣ ਲਈ ਤੁਹਾਨੂੰ 3 ਚੀਜ਼ਾਂ ਹੋਣੀਆਂ ਚਾਹੀਦੀਆਂ: HTML, CSS ਅਤੇ JavaScript। ਆਓ HTML ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ VS Code। ਜੇ VS Code ਦੇ ਬਾਰੇ ਨਹੀਂ ਪਤਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਇਆ ਹੋਇਆ ਹੈ। ਸਭ ਤੋਂ ਪਹਿਲਾਂ ਮੈਂ ਲਾਈਵ ਸਰਵ ਇੱਕ ਐਕਸਟੈਂਸ਼ਨ ਹੈ, ਉਹ ਜਾ ਕੇ ਮੈਂ ਡਾਊਨਲੋਡ ਕਰ ਲੂँਗਾ ਅਤੇ ਇੰਸਟਾਲ ਬਟਨ ਦੱਬ ਕੇ ਉਹ VS Code ਦੇ ਵਿੱਚ ਉਹਦਾ ਹੀ ਅਵੇਲੇਬਲ ਹੋ ਜੂਗੀ। ਇਸ ਤੋਂ ਬਾਅਦ ਆਪਾਂ ਇੱਕ ਫਾਈਲ ਬਣਾਵਾਂਗੇ। ਉਹ ਫਾਈਲ ਦਾ ਨਾਮ ਹਮੇਸ਼ਾ ਸ਼ੁਰੂਆਤੀ ਤੌਰ 'ਤੇ ਹੋਊਗਾ index.html। HTML ਦੇ ਆਮ ਢਾਂਚੇ ਦੇ ਵਿੱਚ 4 ਮੁੱਖ ਚੀਜ਼ਾਂ ਹੁੰਦੀਆਂ: ਡਾਕ ਟਾਈਪ HTML, ਹੈਡ, ਟਾਈਟਲ ਅਤੇ ਬਾਡੀ। ਜਿਹੜਾ ਵੀ ਕੁਛ ਤੁਸੀਂ ਪੇਜ 'ਤੇ ਦੇਖਦੇ ਹੋ ਸਾਰਾ ਕੁਛ ਬਾਡੀ ਦੇ ਵਿੱਚ ਹੁੰਦਾ ਅਤੇ ਜਿਹੜਾ ਕੁਛ ਤੁਸੀਂ ਨਹੀਂ ਦੇਖ ਪਾਉਂਦੇ ਉਹ ਸਾਰਾ ਹੈਡ ਦੇ ਵਿੱਚ ਹੁੰਦਾ। HTML ਢਾਂਚੇ ਦੀਆਂ ਸਾਰੀਆਂ ਚੀਜ਼ਾਂ ਐਂਗਲ ਬ੍ਰੈਕਟ ਓਪਨ ਅਤੇ ਐਂਗਲ ਬ੍ਰੈਕਟ ਕਲੋਜ਼ ਦੇ ਨਾਲ ਸ਼ੁਰੂ ਤੋਂ ਖਤਮ ਹੁੰਦੀਆਂ। ਇਹ ਸੱਜੀ ਸ਼ਿਫਟ ਦੇ ਇੱਕ ਕੀ ਛੱਡ ਕੇ ਖੱਬੇ ਪਾਸੇ ਤੁਹਾਡੇ ਕੀਬੋਰਡ 'ਤੇ ਸਥਿਤ ਹੈ। HTML ਟੈਗ ਨੂੰ ਓਪਨ ਕਰਨ ਵਾਸਤੇ ਐਂਗਲ ਬ੍ਰੈਕਟ ਓਪਨ, ਫਿਰ ਟੈਗ ਦਾ ਨਾਮ ਅਤੇ ਐਂਗਲ ਬ੍ਰੈਕਟ ਕਲੋਜ਼। ਕਈ HTML ਐਲੀਮੈਂਟ ਓਪਨ ਅਤੇ ਕਲੋਜ਼ ਦੋਨੋਂ ਹੀ ਹੁੰਦੇ ਆ, ਤਾਂ ਕਲੋਜ਼ ਕਰਨ ਲਈ ਐਂਗਲ ਬ੍ਰੈਕਟ ਓਪਨ / ਟੈਗ ਦਾ ਨਾਮ ਅਤੇ ਐਂਗਲ ਬ੍ਰੈਕਟ ਕਲੋਜ਼। ਤਾਂ ਮੈਂ ਪਹਿਲਾਂ ਲਿਖੂੰਗਾ !doc type space HTML। ਇਹ HTML5 ਜਿਹੜੀ ਹੈ ਉਹ ਅੱਜ ਦੀ ਲੇਟੈਸਟ ਵਰਜ਼ਨ ਜਿਹੜੀ ਪ੍ਰਚਲਿਤ ਹੈ ਉਹ ਚੱਲ ਰਹੀ ਹੈ। ਇਸ ਤੋਂ ਬਾਅਦ HTML ਸ਼ੁਰੂ ਕਰਨ ਵਾਸਤੇ ਮੈਂ HTML ਪਾਊਂਗਾ। HTML ਦੇ ਵਿੱਚ ਇੱਕ ਹੈਡ ਟੈਗ ਹੈ। ਹੈਡ ਟੈਗ ਦੇ ਵਿੱਚ ਜੋ ਕੁਛ ਵੀ ਪੇਜ 'ਤੇ ਨਹੀਂ ਵਿਜ਼ੀਬਲ ਹੁੰਦਾ ਉਹ ਚਾਹੁੰਦਾ ਤਾਂ ਮੈਂ ਇੱਥੇ ਇੱਕ ਟਾਈਟਲ ਦੇ ਵਿੱਚ ਪਾਊਂਗਾ ਮਾਈ ਫਰਸਟ ਵੈਬਸਾਈਟ। ਉਸ ਤੋਂ ਬਾਅਦ ਇੱਕ ਬਾਡੀ ਟੈਗ, ਜੋ ਵੀ ਆਪਾਂ ਨੂੰ ਪੇਜ 'ਤੇ ਦਿਖਦਾ ਉਹ ਸਾਰਾ ਕੁਛ ਇਹਦੇ ਵਿੱਚ ਹੁੰਦਾ। ਇੱਥੇ ਮੈਂ ਪਾਊਂਗਾ ਟੈਕਸਟ ਇਨ ਅ ਬਾਡੀ। ਹੁਣ ਮੈਂ ਇਹਨੂੰ ਜਦੋਂ ਸੇਵ ਕਰਦਾ ਤਾਂ ਇਸ ਤੋਂ ਬਾਅਦ ਆਪਾਂ ਲਾਈਵ ਸਰਵ ਜਿਹੜੀ ਐਕਸਟੈਂਸ਼ਨ ਹੈ ਉਹ ਗੋ ਲਾਈਵ ਦੱਬ ਕੇ ਵਰਤ ਸਕਦੇ ਹਾਂ। ਜਿਵੇਂ ਆਪਾਂ ਦੇਖ ਸਕਦੇ ਕਿ ਰਾਈਟ ਸਾਈਡ 'ਤੇ ਟੈਕਸਟ ਇਨ ਅ ਬਾਡੀ ਉਦੋਂ ਹੀ ਆ ਗਿਆ। ਜੋ ਵੀ ਚੇਂਜਸ ਕਰਕੇ ਮੈਂ ਸੇਵ ਬਟਨ ਦੱਬੂੰਗਾ ਤਾਂ ਉਹ ਆ ਜੂ। ਟਾਈਟਲ ਜਿਹੜਾ ਟੈਗ ਹੈ ਇਹ ਇੱਥੇ ਆਪਾਂ ਨੂੰ ਵੈਬ ਪੇਜ ਦੇ ਉੱਤੇ ਦਿਖਦਾ, ਔਰ ਉਸ ਤੋਂ ਬਾਅਦ ਬਾਡੀ ਦੇ ਵਿੱਚ ਟੈਗ ਜਿਹੜਾ ਉਹ ਸਾਰਾ ਆਪਾਂ ਨੂੰ ਆਪਣੇ ਬਾਡੀ ਏਰੀਆ ਦੇ ਵਿੱਚ ਦਿਖਦਾ। ਬਾਕੀ ਸਭ ਅਗਲੇ ਲੈਕਚਰ ਦੇ ਵਿੱਚ। ਪਰਚਾ ਦਰਜ ਕਰਾਵਾਂਗੇ।